ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਅੱਜ ਇੱਕ ਬਹੁਤ ਇੰਪੋਰਟੈਂਟ ਦਿਹਾੜਾ ਅਸੀਂ ਮਨਾ ਰਹੇ ਹਾਂ, ਯਾਦ ਕਰ ਰਹੇ ਹਾਂ ਕਿ ਇਹੋ ਜਿਹੀ ਸਾਲਗਿਰਾ ਜਿਹਨੇ ਦੁਨੀਆ ਨੂੰ ਬਦਲ ਕੇ ਰੱਖਤਾ। ਕੋਰਸ ਟੁਡੇ ਇਜ਼ ਸੈਪਟੈਂਬਰ 11th। 22 ਸਾਲਾਂ ਬਾਅਦ ਅਸੀਂ ਇੱਕ ਇਹੋ ਜਿਹੇ ਦਿਨ ਨੂੰ ਫਿਰ ਯਾਦ ਕਰਦੇ ਹਾਂ ਜਿਹਦੇ ਬਾਅਦ ਤੁਸੀਂ ਕਹਿ ਲਓ ਵਰਲਡ ਹਿਸਟਰੀ ਦਾ ਦਾਇਰਾ ਹੀ ਚੇਂਜ ਹੋ ਗਿਆ, ਖਾਸ ਕਰਕੇ ਯੂਨਾਈਟਿਡ ਸਟੇਟਸ ਦਾ। ਕਿਸ ਤਰ੍ਹਾਂ 9/11 ਨੂੰ ਐਤਕੀ ਮਨਾਇਆ ਜਾ ਰਿਹਾ ਹੈ। ਇਨਫੈਕਟ ਯੂਨਾਈਟਿਡ ਸਟੇਟਸ ਵਿੱਚ ਆਲ ਓਵਰ, ਭਾਵੇਂ ਨਿਊਯਾਰਕ ਸਿਟੀ ਹੋਏ ਜਾਂ ਅਲਾਸਕਾ ਤੱਕ, ਮੈਮੋਰੀਅਲ ਸਰਵਿਸਿਜ਼ ਅਬਜ਼ਰਵ ਕੀਤੀਆਂ ਜਾ ਰਹੀਆਂ। ਭਾਵੇਂ ਤੁਸੀਂ ਉਹ ਲੋਕੇਸ਼ਨਸ ਦੇਖ ਲਓ ਜਿੱਥੇ ਅਟੈਕਸ ਹੋਏ, ਜਿਸ ਤਰ੍ਹਾਂ ਨਿਊਯਾਰਕ ਸਿਟੀ ਜਾਂ ਵਾਸ਼ਿੰਗਟਨ DC ਪੈਂਟਾਗਨ ਬਿਲਡਿੰਗ ਦੇ ਵਿੱਚ, ਜਾਂ ਪੈਂਸਿਲਵੇਨੀਆ ਦੀ ਇੱਕ ਫੀਲਡ ਦੇ ਵਿੱਚ ਜਿੱਥੇ ਪਲੇਨ ਕ੍ਰੈਸ਼ ਹੋਇਆ ਸੀ ਕਿਉਂਕਿ ਪੈਸੇਂਜਰਸ ਨੂੰ ਪਤਾ ਲੱਗ ਗਿਆ ਕਿ ਉਹ ਪਲੇਨ ਹਾਈਜੈਕ ਕੀਤਾ ਗਿਆ ਹੈ। ਉਹਨਾਂ ਨੂੰ ਪਤਾ ਸੀ ਕਿ ਇਹ ਪਲੇਨ ਨੂੰ ਪਤਾ ਨਹੀਂ ਕਿੱਥੇ ਲੈ ਕੇ ਜਾ ਰਹੇ ਇਹ ਟੈਰਰਿਸਟ, ਐਂਡ ਉਹਨਾਂ ਨੇ ਲੜ ਕੇ ਉਸ ਪਲੇਨ ਨੂੰ ਕਿੱਥੇ ਰੈਂਡਮ ਜਗ੍ਹਾ 'ਤੇ ਕ੍ਰੈਸ਼ ਕਰਾਇਆ। ਉਨ ਸਾਰੇ ਫਰਸਟ ਰਿਸਪੋਂਡਰਸ ਦੀ ਕੁਰਬਾਨੀਆਂ ਅੱਜ ਯਾਦ ਕੀਤੀਆਂ ਜਾ ਰਹੀਆਂ। ਇਨਫੈਕਟ ਅਗਰ ਤੁਸੀਂ ਹੋਰ ਹੈਡਲਾਈਨਸ ਦੇਖੋ, ਨਿਊਯਾਰਕ ਸਿਟੀ ਦੇ ਵਿੱਚ 9/11 ਮੈਮੋਰੀਅਲ ਡਾਊਨਟਾਊਨ, ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ, ਨਿਊਯਾਰਕ ਸਿਟੀ ਮੇਅਰ ਐਰਿਕ ਐਡਮਸ, ਫਾਰਮਰ ਨਿਊਯਾਰਕ ਸਿਟੀ ਮੇਅਰ ਰੂਡੀ ਜੂਲੀਆਨੀ, ਇਹ ਸਾਰੇ ਮੌਜੂਦ ਸੀ ਇੱਕ ਸਾਂਬਰ ਸੈਰੇਮੋਨੀ ਲਈ, ਜਿਹਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਗਿਆ, ਨਾ ਕਿ ਜੋ ਟਾਵਰਸ ਦੇ ਵਿੱਚ ਸੀਗੇ, ਜੋ ਆਲੇ ਦੁਆਲੇ ਸੀ, ਬਟ ਉਹ ਫਰਸਟ ਰਿਸਪੋਂਡਰਸ ਜਿਨ੍ਹਾਂ ਨੇ ਬਿਨਾਂ ਆਪਣੀ ਜਾਨ, ਆਪਣੀ ਸੇਫਟੀ ਦੀ ਕੋਈ ਵੀ ਕਦਰ ਜਾਂ ਫਿਕਰ ਕਰਦੇ ਹੋਏ ਉਨ ਟਾਵਰਸ ਦੇ ਵਿੱਚ, ਉਸ ਗਰਾਊਂਡ ਜ਼ੀਰੋ ਦੇ ਵਿੱਚ ਪਹੁੰਚੇ ਲੋਕਾਂ ਨੂੰ ਬਚਾਉਣ ਲਈ। ਇਨਫੈਕਟ ਅਗਰ ਤੁਸੀਂ 9/11 ਦਾ ਲੌਂਗ ਟਰਮ ਇੰਪੈਕਟ ਦੇਖੋ, ਯੈਸ ਇਹ ਯੂਨਾਈਟਿਡ ਸਟੇਟਸ, ਇਹ ਵਰਲਡ ਹਿਸਟਰੀ ਦਾ ਟਰਨਿੰਗ ਪੁਆਇੰਟ ਜ਼ਰੂਰ ਸੀ, ਬਟ ਲੈਟਸ ਫॉर ਅ ਮੋਮੈਂਟ ਥਿੰਕ ਅਬਾਊਟ ਦੈਟ ਡੇ। ਉਹ ਦਿਨ ਸ਼ਾਇਦ ਸਾਡੇ ਕਾਫੀ ਸਾਰੇ ਵਿਊਅਰਸ ਨੂੰ ਉਹ ਦਿਨ ਯਾਦ ਹੋਏਗਾ, ਸ਼ਾਇਦ ਤੁਸੀਂ ਵੀ ਇੱਥੇ ਸੀਗੇ। ਮੈਂ ਆਪ ਨਿਊਯਾਰਕ ਸਿਟੀ ਵਿੱਚ ਮੌਜੂਦ ਸੀ ਉਸ ਟਾਈਮ। ਮੈਂ ਛੋਟੀ ਬੱਚੀ ਇੱਕ ਸਕੂਲ ਵਿੱਚ ਇੱਥੇ ਪੜ੍ਹਦੀ ਸੀ, ਐਂਡ ਸਾਡੇ ਸਕੂਲ ਦੀ ਵਿੰਡੋਜ਼ ਥਰੂ ਸਾਨੂੰ ਉਹ ਧੂੰਆਂ ਵਿਖ ਰਿਹਾ ਸੀ। I remember thinking ਇੱਕ ਛੋਟੀ ਬੱਚੀ ਦੇ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਦੇ ਖਿਆਲ ਉੱਠਦੇ ਹੈ। ਮੈਨੂੰ ਯਾਦ ਹੈ ਸੋਚਦੇ ਕਿ ਇੰਨਾ ਕਾਲਾ ਧੂੰਆਂ ਨਿਊਯਾਰਕ ਦੇ ਵਿੱਚ, ਜਿੱਥੇ ਕੋਈ ਪੋਲਿਊਸ਼ਨ ਦਾ ਕੋਈ ਚੱਕਰ ਨਹੀਂ ਹੁੰਦਾ, ਇੰਨਾ ਕਾਲਾ ਧੂੰਆਂ ਕਿੱਥੋਂ ਆ ਗਿਆ ਮੈਨਹੈਟਨ ਦੀ ਸਕਾਈਲਾਈਨ ਉੱਤੇ। ਐਂਡ ਅੱਜ 2 ਦਹਾਕਿਆਂ ਬਾਅਦ, 22 ਸਾਲਾਂ ਬਾਅਦ ਅਸੀਂ ਵੇਖਦੇ ਹਾਂ ਕਿ ਕਿਸ ਤਰ੍ਹਾਂ ਨਾ ਕਿ ਸਿਰਫ ਉਹ ਨਿਊਯਾਰਕ ਸਿਟੀ ਦੀ ਸਕਾਈਲਾਈਨ ਚੜ੍ਹਦੀ ਕਲਾ 'ਚ ਹੈ, ਦਿਨ ਪਰ ਦਿਨ ਵੱਧ ਰਹੀ ਹੈ, ਬਟ ਪੂਰੇ ਯੂਨਾਈਟਿਡ ਸਟੇਟਸ ਦੀ ਟ੍ਰੈਜੈਕਟਰੀ ਤੁਸੀਂ ਕਹਿ ਲਓ ਇੱਕ ਅਪਵਰਡਸ ਕਲਾਈਮ ਦੇ ਵਿੱਚ 9/11 ਤੋਂ ਬਾਅਦ ਵੇਖੀ ਗਈ। ਆਫ ਕੋਰਸ ਉਹ ਅਪਵਰਡਸ ਕਲਾਈਮ, ਉਹ ਚੜ੍ਹਾਈ ਕਿਸ ਡਾਇਰੈਕਸ਼ਨ ਵਿੱਚ ਜਾ ਰਹੀ ਹੈ, ਇਸ ਚੀਜ਼ ਨੂੰ ਸਟੱਡੀ ਕਰਨਾ, ਇਹਦੇ ਬਾਰੇ ਗੱਲ ਕਰਨਾ ਬਹੁਤ ਜ਼ਰੂਰੀ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਇਸ ਲੌਂਗ ਟਰਮ ਇੰਡੂਰਿੰਗ ਇੰਪੈਕਟ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ ਕਿ ਕੀ 22 ਸਾਲਾਂ ਬਾਅਦ ਕੀ ਲੈਗੇਸੀ ਹੈ ਇਸ 9/11 ਅਟੈਕ ਦੀ, ਉਸ ਰਿਸਪੌਂਸ ਦੀ ਜੋ ਕਿ ਯੂਨਾਈਟਿਡ ਸਟੇਟਸ ਦੀ ਪੂਰੀ ਮਸ਼ੀਨਰੀ ਵੱਲੋਂ ਵੇਖਣ ਨੂੰ ਮਿਲਿਆ। ਭਾਵੇਂ ਉਹ ਇਰਾਕ ਵਾਰ ਹੋਵੇ, ਭਾਵੇਂ ਉਹ increased militarization of police forces ਹੋਏ, ਭਾਵੇਂ ਉਹ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਾਂ CIA ਦੀ ਐਕਸਪੈਂਸ਼ਨ ਹੋਏ। ਇਨ ਸਾਰੀ ਚੀਜ਼ਾਂ ਦਾ ਤੁਸੀਂ ਕਹਿ ਲਓ ਇੱਕ ਕੈਟਲਿਸਟ 9/11 ਸੀਗਾ। I mean, you can't even go to the airport ਅੱਜ ਦੀ ਡੇਟ ਦੇ, ਤੁਸੀਂ 에ਅਰਪੋਰਟ ਤੱਕ ਨਹੀਂ ਜਾ ਸਕਦੇ without feeling the impact and the change from that day। ਇਨ ਸਾਰੇ ਚੇਂਜਸ ਬਾਰੇ ਖਾਸ ਕਰਕੇ ਜਿੱਥੇ ਤੱਕ ਅਸੀਂ ਜੀਓਪੋਲੀਟੀਕਲ ਅਤੇ ਇੰਟਰਨੈਸ਼ਨਲ ਸਿਕਿਉਰਿਟੀ ਦੀ ਗੱਲ ਕਰਦੇ ਹਾਂ, ਕੀ ਵੱਖ-ਵੱਖ ਚੇਂਜਸ ਮਹਿਸੂਸ ਕੀਤੇ ਗਏ 9/11 ਤੋਂ ਬਾਅਦ, ਉਹਨਾਂ ਦੇ ਬਾਰੇ ਗੱਲ ਕਰਾਂਗੇ। ਐਂਡ ਆਫ ਕੋਰਸ ਫਰਾਈਡੇ ਨੂੰ
एक 6.8 मैग्नीट्यूड earthquake Morocco ਦੇ ਵਿੱਚ ਹਿੱਟ ਕੀਤਾ। This is the strongest earthquake to hit Morocco in over 60 years। 1954 ਦੇ ਵਿੱਚ ਇਸ ਲੈਵਲ ਦਾ earthquake ਪਹਿਲੇ ਹਿੱਟ ਕੀਤਾ ਸੀ। ਉਸ ਤੋਂ ਬਾਅਦ Morocco ਦੇ ਵਿੱਚ ਜ਼ਿਆਦਾ in regions ਦੇ ਵਿੱਚ ਜ਼ਿਆਦਾ tendency ਨਹੀਂ ਹੈਗੀ earthquakes ਦੀ, ਖਾਸ ਕਰਕੇ ਇੰਨੇ ਵੱਡੇ earthquakes, and already ਸਿਰਫ 2 ਦਿਨਾਂ ਦੇ ਵਿੱਚ 3 ਦਿਨਾਂ ਦੇ ਵਿੱਚ death toll 2500 ਤੋਂ ਵੱਧ ਗਿਆ ਹੈ। ਹਲੇ ਵੀ ਸਰਚ ਐਂਡ ਰੈਸਕਿਊ ਐਫਰਟਸ ਜਾਰੀ ਹਨ। ਐਂਡ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਖੀਰ ਦੇ ਸੈਗਮੈਂਟ ਦੇ ਵਿੱਚ ਸਾਡੇ ਨਾਲ ਮੋਰੋਕੋ ਤੋਂ ਇੱਕ ਲੋਕਲ ਰੈਜ਼ੀਡੈਂਟ ਜੁਆਇਨ ਕਰਨਗੇ। ਮੈਰਾਕੈਸ਼ ਸ਼ਹਿਰ ਦੇ ਵਿੱਚ ਰਹਿਣ ਵਾਲੇ ਇੱਕ ਲੋਕਲ ਰੈਜ਼ੀਡੈਂਟ ਜੋ ਕਿ ਸਾਨੂੰ ਗਰਾਊਂਡ ਲੈਵਲ ਤੇ ਕੀ ਕੁਝ ਹੋ ਰਿਹਾ ਹੈ ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇਣਗੇ। ਐਂਡ ਆਫ ਕੋਰਸ ਮੋਸਟ ਇੰਪੋਰਟੈਂਟਲੀ ਜਿੱਥੇ ਤੱਕ ਰੈਸਕਿਊ ਐਂਡ ਰਿਲੀਫ ਐਫਰਟਸ ਦੀ ਗੱਲ ਆਉਂਦੀ ਹੈ, ਤੁਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹੋ। ਅਗਰ ਤੁਸੀਂ ਆਪਣੇ ਵੱਲੋਂ ਸਪੋਰਟ ਕਰਨਾ ਹੈ ਇਨ ਰੈਸਕਿਊ ਰਿਲੀਫ ਐਫਰਟਸ ਨੂੰ, ਇਨ ਸਰਚ ਐਫਰਟਸ ਨੂੰ, ਐਂਡ ਆਫ ਕੋਰਸ ਆਉਣ ਵਾਲੇ ਸਮੇਂ ਦੇ ਵਿੱਚ ਜੋ ਰੀਬਿਲਡਿੰਗ ਐਫਰਟਸ ਹੋਣਗੇ ਉਹਨਾਂ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਿਕਾਜ਼ ਵਾਂਸ ਅਗੈਨ ਇਹੋ ਜਿਹਾ ਅਰਥਕੁਏਕ, ਇਹੋ ਜਿਹੀ ਜਦੋਂ ਨੈਚੁਰਲ ਡਿਜ਼ਾਸਟਰ ਸਟ੍ਰਾਈਕ ਕਰਦੇ ਹੈ, ਸਭ ਤੋਂ ਜ਼ਿਆਦਾ ਉਹਨਾਂ ਨੂੰ ਹੀ ਨੁਕਸਾਨ ਹੁੰਦਾ ਹੈ, ਉਹਨਾਂ ਨੂੰ ਹੀ ਨੈਗੇਟਿਵ ਇੰਪੈਕਟ ਮਹਿਸੂਸ ਹੁੰਦਾ ਹੈ ਜੋ ਸਭ ਤੋਂ ਲੋੜਵੰਦ ਹੁੰਦੇ ਹੈ। ਸੋ ਆਫ ਕੋਰਸ ਜੋ ਲੋਕੀ ਰਿਸੋਰਸਫੁਲ ਹਨ, ਅਮੀਰ ਹਨ, ਉਹ ਵਧੀਆ ਮਕਾਨਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਮਕਾਨ ਮਜ਼ਬੂਤ ਹੁੰਦੇ ਹੈ ਅਤੇ ਅਗਰ ਕੋਈ ਇੰਨੀ ਮਾੜੀ ਸਿਚੁਏਸ਼ਨ ਆਉਂਦੀ ਹੈ ਤਾਂ ਉਹ ਕਿਤੇ ਵੀ ਜਾ ਸਕਦੇ ਹੈ ਪਲੇਨ ਫੜ ਕੇ, ਗੱਡੀ ਲੈ ਕੇ। ਲੇਕਿਨ ਜੋ ਲੋੜਵੰਦ ਹੁੰਦੇ ਆ, ਜਿਨ੍ਹਾਂ ਦੇ ਨਾ ਮਕਾਨ ਪੱਕੇ ਹੁੰਦੇ ਆ, ਨਾ ਉਹਨਾਂ ਕੋਲ ਗੱਡੀਆਂ, ਨਾ ਕੋਈ ਛੱਡ ਕੇ ਜਾਣ ਦਾ ਰਾਹ ਹੁੰਦਾ ਹੈ, ਉਹਨਾਂ ਦੀ ਅੱਜ ਅਸੀਂ ਗੱਲ ਥੋੜ੍ਹੀ ਜਿਹੀ ਕਰਾਂਗੇ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸਪੋਰਟ ਕਰ ਸਕਦੇ ਹੋ। ਪੂਰੀ ਦੁਨੀਆ ਦੀ ਵਰਲਡ ਹਿਸਟਰੀ ਦਾ ਕੋਰਸ ਇੱਕਦਮ ਬਦਲ ਗਿਆ। ਸਾਨੂੰ ਪਤਾ ਹੈ ਸਿੱਖ ਹੋਣ ਦੇ ਨਾਤੇ ਜਾਂ ਇਮੀਗ੍ਰੈਂਟ ਹੋਣ ਦੇ ਨਾਤੇ ਸਾਡੀ ਕਮਿਊਨਿਟੀ 'ਤੇ ਕੀ ਇੰਪੈਕਟ ਪਿਆ। ਇਨਫੈਕਟ ਇਹ ਇੰਪੈਕਟ ਇੰਨਾ ਤੁਸੀਂ ਕਹਿ ਲਓ ਵੱਡਾ ਸੀ, ਇੰਨਾ ਡੂੰਘਾ ਸੀ ਕਿ 9/11 ਦੇ ਹਾਦਸੇ ਤੋਂ ਬਾਅਦ ਸਾਡੀ ਕਮਿਊਨਿਟੀ ਨੇ ਇੱਕ ਕਿਸਮ ਦੀ ਸਹੁੰ ਚੱਕ ਲਈ ਕਿ ਇਸ ਮੁਲਕ ਦੇ ਵਿੱਚ, ਯੂਨਾਈਟਿਡ ਸਟੇਟਸ ਦੇ ਵਿੱਚ, ਦੁਨੀਆ ਦੀ ਵੈਸਟਰਨ ਮੁਲਕਾਂ ਦੇ ਵਿੱਚ ਸਿੱਖ ਪਹਿਚਾਣ, ਸਿੱਖ ਆਈਡੈਂਟੀਟੀ ਦਾ ਮੁੱਦਾ ਅਸੀਂ ਚੱਕਣਾ ਹੈ, ਉਸ ਮੁੱਦੇ ਨੂੰ ਅੱਗੇ ਲੈ ਕੇ ਜਾਣਾ ਹੈ। ਇੱਕ ਤੁਸੀਂ ਕਹਿ ਲਓ ਸਿਸਟਮੈਟਿਕ ਐਫਰਟ ਸਾਡੀ ਕਮਿਊਨਿਟੀ ਵੱਲੋਂ ਵੇਖੀ ਗਈ ਪਿਛਲੇ 20 ਸਾਲਾਂ ਦੇ ਵਿੱਚ, ਤਾਂ ਕਿ ਜਿਸ ਤਰ੍ਹਾਂ ਦੇ ਅਟੈਕਸ ਸਿੱਖਾਂ 'ਤੇ ਹੋਏ 9/11 'ਤੇ ਇਮੀਡੀਏਟਲੀ ਬਾਅਦ, ਉਹ ਸਿੱਖ ਜਿਨ੍ਹਾਂ ਨੂੰ ਮਿਸਟੇਕਨ ਆਈਡੈਂਟੀਟੀ ਕਰਕੇ ਰੇਸਿਸਟ, ਜ਼ੀਨੋਫੋਬਿਕ ਅਟੈਕਸ ਦਾ ਸ਼ਿਕਾਰ ਬਣਾਇਆ ਗਿਆ, ਉਹਨਾਂ ਦੀ ਲੈਗੇਸੀ ਨੂੰ ਪ੍ਰੋਟੈਕਟ ਕਰਦੇ ਹੋਏ ਕਿੰਨੀ ਸੰਸਥਾਵਾਂ ਦਾ ਜਨਮ ਹੋਇਆ, ਭਾਵੇਂ ਉਹ ਸਾਡੀ ਸਿਵਲ ਰਾਈਟਸ ਆਰਗੇਨਾਈਜੇਸ਼ਨਸ ਹੋਣ, ਸਿੱਖ ਕੋਲੀਸ਼ਨ, ਸੈਲਡੈਫ, ਇਹੋ ਜਿਹੀ ਆਰਗੇਨਾਈਜੇਸ਼ਨਸ ਜਾਂ ਜੋ ਵੱਖ ਹੋਰ ਐਫਰਟਸ ਵੇਖੀਆਂ ਗਈਆਂ ਸਾਡੀ ਕਮਿਊਨਿਟੀ ਵੱਲੋਂ ਪੋਲੀਟੀਕਲ ਤੌਰ 'ਤੇ, ਸੋਸ਼ਲ ਤੌਰ 'ਤੇ ਆਪਣੇ ਬੱਚਿਆਂ ਨੂੰ, ਆਪਣੀ ਪੀੜ੍ਹੀ ਨੂੰ ਇੰਗੇਜ ਅਤੇ ਅਵੇਅਰ ਕਰਨ ਦੇ ਤੌਰ 'ਤੇ, ਤਾਂ ਕਿ ਇਹੋ ਜਿਹੀ ਮੁਸੀਬਤ ਅੱਗੇ ਜਾ ਕੇ ਨਾ ਕਿਤੇ ਵੀ ਮਹਿਸੂਸ ਹੋਏ ਕਿ ਮਿਸਟੇਕਨ ਆਈਡੈਂਟੀਟੀ ਕਰਕੇ ਸਾਡੇ ਉੱਤੇ ਅਟੈਕਸ ਨਾ ਹੋਣ। ਇਹ ਤਾਂ ਸਾਡੀ ਕਮਿਊਨਿਟੀ ਦਾ ਇੱਕ ਐਕਸਪੀਰੀਅੰਸ ਸੀਗਾ, ਬਟ ਵਰਲਡ ਵਾਈਡ 9/11 ਦੀ ਕੀ ਲੈਗੇਸੀ ਸੀ। ਅੱਜ ਜਦੋਂ ਅਸੀਂ 22 ਸਾਲਾਂ ਬਾਅਦ ਇਸ ਸਾਲਗਿਰਾਹ ਨੂੰ ਵੇਖਦੇ ਹਾਂ, ਉਸ ਦਿਹਾੜੀ ਨੂੰ ਯਾਦ ਕਰਦੇ ਹਾਂ, ਸਭ ਤੋਂ ਪਹਿਲੇ ਤਾਂ ਇਹ ਚੀਜ਼ ਮੰਨਣੀ ਜ਼ਰੂਰੀ ਹੈ ਕਿ ਯੂਨਾਈਟਿਡ ਸਟੇਟਸ ਦਾ ਇੱਕ ਕੈਰੈਕਟਰਿਸਟਿਕ ਚੇਂਜ ਹੋਇਆ 9/11 ਤੋਂ ਬਾਅਦ। ਅਸੀਂ ਹਮੇਸ਼ਾ ਇੱਕ ਡੋਮੀਨੈਂਟ ਡਿਫੈਂਸਿਵਲੀ ਡੋਮੀਨੈਂਟ ਕੰਟਰੀ ਸੀਗੇ। ਯੂਨਾਈਟਿਡ ਸਟੇਟਸ ਦੀ ਮਿਲਟਰੀ ਐਪਰੈਟਸ, ਆਰਮਡ ਫੋਰਸਿਸ ਦੁਨੀਆ ਦੀ ਸਭ ਤੋਂ ਵੱਡੀਆਂ ਹਨ, ਸਭ ਤੋਂ ਬੈਸਟ ਇਕੁਇਪਡ ਹੈਗੀਆਂ, ਬਟ 9/11 ਤੋਂ ਬਾਅਦ ਇਹ ਚੀਜ਼ ਦੇ ਵਿੱਚ ਇੱਕ ਬਹੁਤ ਵੱਡਾ ਫੈਲਾਵ ਆਇਆ। ਇਨਫੈਕਟ ਅਗਰ ਅਸੀਂ ਇਨ ਪਿਛਲੇ 2 ਡੈਕੇਡਸ ਨੂੰ ਵੇਖਦੇ ਹਾਂ, ਹੁਣ 22 ਸਾਲਾਂ ਨੂੰ ਵੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਚੇਂਜਸ ਖਾਸ ਕਰਕੇ US ਫੋਰਨ ਪੋਲਿਸੀ ਦੇ ਵਿੱਚ ਵੇਖੇ ਗਏ। ਆਈ ਮੀਨ ਦ ਬਿਗੇਸਟ impact was of course the Iraq war। 9/11 ਦੇ ਅਟੈਕਸ ਤੋਂ ਬਾਅਦ ਜੋ ਕਿ 2001 ਦੇ ਵਿੱਚ ਹੋਏ, 2003 ਦੇ ਵਿੱਚ ਜਾਰਜ W ਬੁਸ਼ ਉਸ ਟਾਈਮ ਪ੍ਰੈਜ਼ੀਡੈਂਟ, ਉਹਨਾਂ ਨੇ ਇਰਾਕ ਦੇ ਵਿੱਚ ਇਨਵੇਜ਼ਨ ਲਾਂਚ ਕਰਤਾ ਸੀ। ਅਫੀਸ਼ੀਅਲੀ ਇਰਾਕ ਦੀ ਵਾਰ ਸ਼ੁਰੂ ਹੋ ਚੁੱਕੀ ਸੀ। ਉਸ ਵਾਰ ਕਰਕੇ ਜੋ ਇਰਾਕ ਦੇ ਵਿੱਚ ਲੋਕਲ ਲੈਵਲ 'ਤੇ ਡੀਸਟੇਬਲਾਈਜੇਸ਼ਨ ਹੋਈ,
एक्सपर्ट्स स्कॉलर्स हिस्टोरीयंस अज ये कहते हैं कि वह डीस्टेबलाइजेशन इराक दे विच डायरैक्टली उस डीस्टेबलाइजेशन ने अल कायदा नू आइसिस नू जन्म दिता उन्हां लई एक ब्रीडिंग ग्राउंड बनी अज भावें आइसिस उस 2000 अर्ली 2000s दे लेवल तक बिल्कुल नहीं हैगी बट फिर भी एक रोड मैप बन गया एंड अगर तुसी डोमेस्टिकली देखो विद इन द यूनाइटेड स्टेट्स डिपार्टमेंट ऑफ होमलैंड सिक्योरिटी क्रिएट की गई इनफैक्ट CIA जो कि सेंट्रल इंटैलीजेंस एजेंसी जो कि यूनाइटेड स्टेट्स दी एक्सटर्नल अफेयर्स नू मैनेज करती है जिथे तक नैशनल सिक्योरिटी की गल आती है ਉਹਦੇ ਵਿੱਚ फैलाव आया एंड अगर तुसी एकदम लोकल लेवल ते वेखो दैन पुलिस मिलिटराइजेशन ईवन टुडे आई मीन मैं न्यूयॉर्क सिटी दे विच रहंदी हाँ न्यूयॉर्क सिटी जो कि एपिसेंटर सीगा ग्राउंड जीरो सी इस अटैक दा न्यूयॉर्क सिटी दी पुलिस फोर्स अज भी दुनिया दे कई मुल्कां दी मिलिटरी तो भी ज़्यादा वड्डी एंड बैटर इक्विप्ड हैगी न्यूयॉर्क सिटी दे विच तुसी एक ब्लॉक नहीं जा सकते बिना पुलिस नू वेखे एंड जिस तरह के मैजर्स 9/11 तो बाद इत्थे दी पुलिस फोर्स नू दिते गए जिस तरह की लिबर्टीज़ जिस तरह की तुसी कह लो इक्विपमेंट्स दिते गए अनहर्ड ऑफ बिफोर 9/11 इन फैक्ट अगर तुसी US पॉलिसी नू वेखो यूनाइटेड स्टेट्स एक किस्म दा तुसी कह लो प्रिजनर्स ऑफ वॉर दे एरिया दे विच भी सब तो अगे पहुंचया गुआंटानामो बे जो कि एक आइसोलेटेड आइलैंड हैगा जिहदे विच यूनाइटेड स्टेट्स दे जो प्रिजनर्स ऑफ वॉर सीगे या 9/11 दे अटैक्स दे नाल जुड़े हुए आइसिस अल कायदा तालिबान दे नाल जुड़े हुए इंडिविजुअल सी या जिन्हां उत्ते शक सीगा कि यह जुड़े हुए हैं इहो जी टैररिस्ट ऑर्गेनाइजेशनस या टैररिस्ट एक्टिविटी दे नाल उन्हां नूं गुआंटानामो बे दे विच सिटिया गया एंड इहो जी इलीगल टॉर्चरस एक्टिविटीज़ कीतियां गई लाइक वाटर बोर्डिंग जो कि जनीवा कन्वेंशनस दे खिलाफ जांदियां हन इहो जी चीज़ां लगातार कीतियां गई इनफैक्ट गुआंटानामो बे दे जो तुसी कह लो रेमनेंट्स सीगे वो प्रेजिडेंट बराक ओबामा तक मेन स्ट्रीम न्यूज़ हैडलाइंस बनाते रहे कि किस तरह का अत्याचार किस तरह का इलीगल टॉर्चर हो रहा है यह सारी चीज़ां एक किस्म की लैगेसी बन गई हैं यूनाइटेड स्टेट्स के इतिहास के नाल पैरेलल चलदियां जिथे एक अटैक होया यूनाइटेड स्टेट्स उत्ते एक सेंसलैस मासूम लोगों ते अटैक होया ओदा जवाब यूनाइटेड स्टेट्स ने किस तरह दिता भावें वो इराक होए भावें अफगानिस्तान होए उन एरियाज़ नू जो उत्थे रहने वाले लोकल इनोसेंट लोग हैं उन्होंने पता है की लैगेसी सी इस 9/11 दे अटैक दी बट की जो अगली जनरेशन हैगी उन्होंने पता होएगा मैं एक बहुत इंटरेस्टिंग अज सवेरे न्यूज़ क्लिपिंग सुन रही सी TV ते उन्होंने कहा कि जो बच्चे अज ग्रैजुएट हो रहे हैं कॉलेज तो 21-22 सालों के बच्चे उन्हों का तो कईयां दा जन्म भी नहीं होया सी जदों 9/11 का अटैक होया ओह किस तरह इस ट्रैजेडी नूं वेखदे है मेरे वर्गे जिन्हां ने आप अखों वेख्या किस तरह वो धुआं न्यूयॉर्क सिटी की स्काईलाइन उत्ते फ्लोट कर रहा सी मैनू वो रियल वर्ल्ड इंपैक्ट पता है कि किस तरह एक इमिग्रेंट एक देसी होने के नाते एक पंजाबी होने नाते साड़ी इत्थे लोकल कम्यूनिटी विच किस तरह का खौफ उन दिनों दे विच पैदा होया सी बट उन बच्चों नू किस तरह 9/11 बारे दस्या जाएगा सिखाया जाएगा जो एग्जिस्ट भी नहीं करते सी जदों यह ट्रैजेडी हुई जो सिर्फ तो सिर्फ 9/11 की तस्वीरां वेखणगे वीडियोज़ वेखणगे एंड किताबां विच पढ़नगे किस तरह 9/11 के जवाब दे विच इराक वॉर नू लॉन्च किया गया इट्स अ वेरी इंटरेस्टिंग क्वेश्चन एंड ਇਹਦਾ जवाब मैं सिर्फ यही जान तो पहले जवाब तो मैं की देना है बट मैं तुहाडे अगे एक होर सवाल रखां कि तुसी अपने बच्चों नू किस तरह
9/11 ਬਾਰੇ ਦੱਸੋਗੇ? ਜੋ ਬੱਚੇ ਜਾਂ ਗ੍ਰੈਂਡ ਚਿਲਡਰਨ ਤੁਹਾਡੇ ਪਰਿਵਾਰ ਦੇ ਵਿੱਚ ਜੋ ਨਹੀਂ ਉਸ ਟਾਈਮ ਜਿੰਦਾ ਨਹੀਂ ਸੀ ਨਾ ਬਾਅਦ 'ਚ ਉਹਨਾਂ ਦਾ ਜਨਮ ਹੋਇਆ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੱਸੋਗੇ ਕਿ 9/11 ਦਾ ਇੰਪੈਕਟ ਕੀ ਸੀਗਾ, ਨਾ ਕਿ ਸਿਰਫ ਸਾਡੀ ਕਮਿਊਨਿਟੀ ਉੱਤੇ ਬਟ ਯੂਨਾਈਟਿਡ ਸਟੇਟਸ ਦੀ ਜੋ ਗਲੋਬਲ ਸਟੈਂਡਿੰਗ ਹੈਗੀ ਉਹਦੇ ਉੱਤੇ। ਨੋ ਡਾਊਟ ਉਸ ਅਟੈਕ ਤੋਂ ਬਾਅਦ ਯੂਨਾਈਟਿਡ ਸਟੇਟਸ ਦੇ ਐਲਾਈਜ਼ ਪੂਰੀ ਦੁਨੀਆ ਨਾਲ ਖੜੀ ਸੀ USA ਦੇ ਕਿ ਅਸੀਂ ਤੁਹਾਡੇ ਨਾਲ ਆ, ਜੋ ਵੀ ਤੁਸੀਂ ਕਰਨਾ ਹੈ। ਉਸ ਸੋਲੀਡੈਰਿਟੀ ਕਰਕੇ ਕਿੰਨੇ ਐਲਾਈਜ਼ ਨੇ ਯੂਨਾਈਟਿਡ ਸਟੇਟਸ ਨੂੰ ਇਰਾਕ ਵਾਰ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ ਫੋਲੋ ਕੀਤਾ। ਉਹ ਸਾਰੇ ਐਲਾਈਜ਼ ਉਹਨਾਂ ਦੀ ਸਪੋਰਟ ਦਾ ਕੀ ਨਤੀਜਾ ਨਿਕਲਿਆ। ਅਗਰ ਅਫਗਾਨਿਸਤਾਨ ਦੀ ਤੁਸੀਂ ਗੱਲ ਕਰਿਓ, ਅਸੀਂ ਪਿਛਲੇ ਸਾਲ ਹੀ ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਪ੍ਰੈਜ਼ੀਡੈਂਟ ਬਾਈਡਨ ਦਾ ਐਗਜ਼ਿਟ ਅਫਗਾਨਿਸਤਾਨ ਤੋਂ ਕਿਸ ਤਰ੍ਹਾਂ ਦਾ ਲੌਂਗ ਟਰਮ ਡੈਮੇਜ ਪਿੱਛੇ ਛੱਡ ਕੇ ਜਾ ਰਿਹਾ ਹੈ। I mean 4 ਪ੍ਰੈਜ਼ੀਡੈਂਟਸ ਬਾਅਦ, 3 ਪ੍ਰੈਜ਼ੀਡੈਂਟਸ ਬਾਅਦ ਅਸੀਂ ਹਲੇ ਵੀ ਉਹ ਇੰਪੈਕਟ ਮਹਿਸੂਸ ਕਰ ਰਹੇ ਹਾਂ ਜੋ ਉਸ ਦਿਨ ਤੋਂ ਸ਼ੁਰੂ ਹੋਇਆ। 9/11 ਤੋਂ ਬਾਅਦ ਜੋ ਚੀਜ਼ਾਂ ਹੋਈਆਂ ਇੱਕ ਡੋਮੀਨੋ ਇਫੈਕਟ ਦੀ ਤਰ੍ਹਾਂ ਅੱਜ ਵੀ ਅਸੀਂ ਮਹਿਸੂਸ ਕਰ ਰਹੇ ਹਾਂ। ਐਂਡ ਕਰਦੇ ਰਹਾਂਗੇ ਬਿਕਾਜ਼ 9/11 ਇੱਕ ਇਹੋ ਜਿਹਾ ਟ੍ਰੈਜਿਕ ਦਿਨ ਸੀਗਾ ਜਿਹਦੇ ਨਾਲ ਨਾ ਕਿ ਸਿਰਫ ਮਾਸੂਮਾਂ ਜਾਨਾਂ ਗਈਆਂ ਬਟ ਜੋ ਇੱਕ ਸਰਕਾਰ ਦੀ ਮਸ਼ੀਨਰੀ ਹੁੰਦੀ ਹੈ ਉਹਨੂੰ ਇੱਕ ਬਲੈਂਕ ਚੈੱਕ ਮਿਲਿਆ ਪੂਰੀ ਦੁਨੀਆ ਤੋਂ ਕਿ ਤੁਸੀਂ ਜੋ ਵੀ ਕਰਨਾ ਹੈ ਇਸ ਅਟੈਕ ਦੇ ਜਵਾਬ ਦੇ ਵਿੱਚ ਤੁਸੀਂ ਕਰ ਸਕਦੇ ਹੋ। ਐਂਡ ਦ ਯੂਨਾਈਟਿਡ ਸਟੇਟਸ took advantage of that. But in any case, ਅੱਜ 9/11 ਨੂੰ ਲੈ ਕੇ ਥੋੜੀ ਜਿਹੀ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਸੀ। ਆਫ ਕੋਰਸ ਤੁਸੀਂ ਵੀ ਆਪਣੇ ਕੁਐਸਚਨਸ ਔਰ ਕਮੈਂਟਸ ਸਾਡੇ ਨਾਲ ਇਹਦੇ ਉੱਤੇ ਆਪਣੇ ਐਕਸਪੀਰੀਐਂਸਿਸ ਸ਼ੇਅਰ ਕਰ ਸਕਦੇ ਹੋ। ਅਸੀਂ ਹਮੇਸ਼ਾ ਤੁਹਾਡੀ ਈਮੇਲਸ, ਤੁਹਾਡੇ ਮੈਸੇजेस ਉਡੀਕਦੇ ਹਾਂ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਮੈਨੂੰ ਲਿਖ ਕੇ ਕੁਝ ਵੀ ਫੀਡਬੈਕ ਜਾਂ ਐਡਵਾਈਸ ਦਿੰਦੇ ਹੋ। ਸੋ info@JUS Broadcasting ਜਾਂ Aashmeeta @JUS Broadcasting ਤੇ ਤੁਸੀਂ ਜ਼ਰੂਰ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਐਂਡ ਜਿਸ ਤਰ੍ਹਾਂ ਤੁਹਾਨੂੰ ਪਹਿਲੇ ਵੀ ਦੱਸ ਰਹੀ ਸੀ, ਬ੍ਰੇਕ ਤੋਂ ਬਾਅਦ ਸਾਡੇ ਨਾਲ ਮੋਰੋਕੋ ਮੈਰਾਕੈਸ਼ ਦੇ ਲੋਕਲ ਰਹਿਣ ਵਾਲੇ ਰੈਜ਼ੀਡੈਂਟ ਜੁੜਨਗੇ। ਮੋਰੋਕੋ ਦੇ ਵਿੱਚ ਇੱਕ ਬਹੁਤ ਹੀ ਡੈਵਸਟੇਟਿੰਗ ਅਰਥਕੁਏਕ ਫਰਾਈਡੇ ਨੂੰ ਹਿੱਟ ਕੀਤਾ, ਮੈਗਨੀਟਿਊਡ 6.8। 2500 ਤੋਂ ਜ਼ਿਆਦਾ ਲੋਕੀ ਇਸ ਵੇਲੇ ਡੈਡ ਹਨ ਤੇ ਕਿੰਨੇ ਹਜ਼ਾਰਾਂ ਦੀ ਇੰਜਰਡ ਲਿਸਟ ਹੈਗੀ ਤੇ ਉਹਨਾਂ ਤੋਂ ਵੀ ਜ਼ਿਆਦਾ ਮਿਸਿੰਗ। ਮੋਰੋਕੋ ਦੇ ਵਿੱਚ ਕੀ ਕੁਝ ਇਸ ਵੇਲੇ ਹੋ ਰਿਹਾ ਹੈ ਗਰਾਊਂਡ ਤੋਂ ਸਾਡੇ ਨਾਲ ਗੈਸਟ ਜੁੜ ਕੇ ਸਾਨੂੰ ਦੱਸਣਗੇ। ਮੋਰੋਕੋ ਮੁਲਕ ਦੇ ਵਿੱਚ ਇੱਕ ਬਹੁਤ ਹੀ ਡੈਵਸਟੇਟਿੰਗ ਅਰਥਕੁਏਕ ਫਰਾਈਡੇ ਨੂੰ ਹਿੱਟ ਕੀਤਾ, 6.8 ਮੈਗਨੀਟਿਊਡ। ਐਂਡ ਜਿਨ ਏਰੀਆਜ਼ ਦੇ ਵਿੱਚ ਇਸ ਅਰਥਕੁਏਕ ਦਾ ਸਭ ਤੋਂ ਜ਼ਿਆਦਾ ਪ੍ਰਭਾਵ ਵੇਖਣ ਨੂੰ ਮਿਲ ਰਿਹਾ ਹੈ ਉਹ ਇਹੋ ਜਿਹੇ ਏਰੀਆਜ਼ ਹਨ ਜਿੱਥੇ ਕੱਚੇ ਘਰ ਤੇ ਪਿੰਡਾਂ ਵਾਲੇ ਏਰੀਆਜ਼ ਹੈਗੇ ਜਿੱਥੇ ਜ਼ਿਆਦਾ ਹੈਲਪ ਨਹੀਂ ਪਹੁੰਚ ਪਾ ਰਹੀ। ਮੇਰਾ ਆਪਣਾ ਐਕਸਪੀਰੀਅੰਸ ਇਸ ਮੁਲਕ ਦੇ ਨਾਲ ਇੰਨਾ ਵਧੀਆ ਰਿਹਾ ਹੈ। ਕੁਝ ਸਾਲਾਂ ਪਹਿਲੇ ਮੈਨੂੰ ਜਾ ਕੇ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਮੋਰੋਕੋ ਦੇ ਵਿੱਚ, ਮੈਰਾਕੈਸ਼ ਦੇ ਵਿੱਚ ਜੋ ਹਿਸਟੋਰਿਕ ਸਿਟੀ ਹੈ ਮੋਰੋਕੋ ਦਾ। ਐਂਡ ਉਸ ਵੇਲੇ ਇੰਨੇ ਪਿਆਰ ਦੇ ਨਾਲ, ਇੰਨੇ ਖੁੱਲ੍ਹੇ ਦਿਲਾਂ ਦੇ ਨਾਲ ਉੱਥੇ ਦੇ ਰਹਿਣ ਵਾਲਿਆਂ ਨੇ ਸਾਨੂੰ ਵੈਲਕਮ ਕੀਤਾ, ਮੇਕ ਸ਼ੋਰ ਕੀਤਾ ਕਿ ਸਾਡਾ ਇੰਨਾ ਵਧੀਆ ਐਕਸਪੀਰੀਅੰਸ ਰਹੇ ਉਸ ਟ੍ਰਿਪ ਤੋਂ ਕਿ ਅੱਜ ਮੈਨੂੰ ਲੱਗਿਆ ਕਿ ਮੈਂ ਕਿਉਂ ਨਾ ਤੁਹਾਡੇ ਸਾਰਿਆਂ ਦੇ ਨਾਲ ਕੁਝ ਰਿਸੋਰਸਿਸ ਇਸ ਟ੍ਰੈਜਡੀ ਬਾਰੇ ਸ਼ੇਅਰ ਕਰਾਂ ਤਾਂ ਕਿ ਤੁਸੀਂ ਵੀ ਅਗਰ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ ਹੈਲਪ ਕਰ ਸਕੋ। ਪਰ ਉਸ ਤੋਂ ਪਹਿਲੇ ਅੱਜ ਦੇ ਸੈਗਮੈਂਟ ਦੇ ਵਿੱਚ ਸਾਡੇ ਨਾਲ ਲੋਕਲ ਮੈਰਾਕੈਸ਼ ਮੋਰੋਕੋ ਤੋਂ ਰੈਜ਼ੀਡੈਂਟ ਜੁੜ ਰਹੇ ਹਨ ਜੋ ਕਿ ਸਾਨੂੰ ਗਰਾਊਂਡ ਦੀ ਰਿਐਲਿਟੀ ਦੱਸਣਗੇ। So please join me in welcoming our guest for this evening, local Marrakesh resident Yusuf Ruisi. Yusuf, welcome to our program. So good to have you. First of all, how are you doing? How is your family? We know you're joining from Marrakesh. What is the ground reality right now? Well, in the current circumstances, we can say we're doing well. We are some of the more fortunate residents of the region. We're safe, thank God, because the city itself is not as impacted as the regions of Marrakesh, the nearby high Atlas Mountains. Yusuf, I shared with my viewers that I had a chance to visit
the lovely country of Morocco, and especially Marrakesh and certain surrounding cities. We went to Agadir. You were our gracious host and guide, and you showed us all of the lovely places and the rich history that your country has to offer. The areas around Marrakesh that have been impacted the most, especially those Atlas Mountains, what kind of people live there, and what kind of homes do they have? What kind of construction has been done in these areas? Well, the Atlas Mountains are actually most famous in the whole region. Southern region of Marrakesh is most famous for the Amazigh people, or the Berber peoples of Morocco, the indigenous inhabitants of Morocco. And these are rural regions, very rural regions, beautiful due to their simplicity and their natural surroundings. But as you mentioned, the villages are perched in very high mountains. So we're talking very high peaks of over 4,000 meters of altitude. There's over 10 peaks of over 4,000 meters of altitude, some pretty abrupt valleys and all that. So very difficult terrain. That's what's making help get to these people so much more difficult. But the villages are mostly built in clay due to the climate, due to the heat we receive sometimes, and people use the materials they have widely available. So most of the construction is in clay, stone, adobe, mixture of mud and straw. And for the roofs, people will only use wood, these wood pillars to uphold the structures, and just some bamboo and very simple, very traditional materials that we've been very famous for. But that's what makes the homes so much more fragile. Because I'd like to mention, Ash, that Morocco is not a region that's, or at least our region is not very historically prone to earthquakes. So that's why people have been continuously using these traditional materials. I'm glad you mentioned that, Yusuf. I think the last time an earthquake of this magnitude struck Morocco was over 60 years ago, 1954 to be exact, when a 7.8 earthquake struck. You know, even with the best of preparedness, when an earthquake strikes of such a high magnitude, even in the cities or the new city, as you were telling me earlier, what did you guys experience Friday night? What were those first moments like in these areas when the earthquake first struck? Yes, like you said, even us in the new city, it was very shocking. It was very intense. I personally was actually, I was actually asleep, and it woke me up from my sleep, and I felt the whole bed, the whole room, the closets around me shaking. Woke up in shock, of course, not knowing what was going on. I ran into to the living room of our apartment, where my wife and my two little daughters have regrouped, and everybody was shocked. We could see the chandeliers shaking. We live in a 5-story building in the 3rd floor. So it's a modern concrete, cement building, but we could literally feel the whole building moving, and looking out the windows, we could see the structure, if you want, of the whole building moving. But it was very shocking. It only lasted a couple of seconds, which felt like minutes actually, but it was very, very shocking. Yusuf, one of the things I remember so fondly from our trip a few years back was the bustling and vibrant tourism community. You even told us that tourism is one of the biggest economies in the country. I'd love for you to share us about how Morocco's tourism industry currently is, and how do you think it will be impacted after this earthquake? Well, definitely, the tourism industry, as we call it in Morocco, is very, very, very important for the whole country, but especially for a region like Marrakesh. Marrakesh, I think, tourism is in the top 3
economies of the region. So tourism has been severely impacted because starting Saturday, Sunday, travelers started leaving already out of fear, and I think that impact is greater in the old city, in the historic parts of town, where there were a lot more homes that were impacted, smaller, narrower streets, again, same type of construction, traditional construction as in the mountains, but this is definitely going to be a blow to the travel industry. Do you feel that rescue efforts right now, what kind of timeline do you feel that these rescue efforts are working on? I mean, how long do you think it'll take for Morocco, especially Marrakesh and the areas surrounding that were hardest hit, to fully recover from this? Well, it's going to take some time. It's definitely going to take some time. I think world travelers and people who know Morocco and Marrakesh will come back out of solidarity, of course. Like I said, thank God the cities were not that badly impacted, but the whole reconstruction of the regions of Marrakesh, these villages, which really make the beauty of this region. Because travelers in Marrakesh, the great advantage of Marrakesh is having the best of both worlds, having the modern and the traditional, having the thriving urban, lifestyle and nightlife that's very active, alongside a very traditional, very natural surrounding area. Um, that has always been the great advantage of Marrakesh. So the rescue efforts. There's a huge solidarity internationally and locally. All the local associations, civil society, just individual local residents have been driving to collect goods and first aid and food for these people. Last night, as I was driving around the city, there was this line of kilometers long of trucks and lorries that had collected goods coming from all over the country, which were being taken up to the mountains. But the problem is, just like the rescue efforts, is the accessibility to these regions, and that's why there were kilometers and kilometers of lorries that were just blocked, waiting for certain roads to be opened up and finally get there. But the reconstruction after this, saving lives, after helping the survivors, finding shelter for them, the next step will be reconstruction, and that's going to take a while. Well, we wish you and all of the residents of Morocco the best of luck with the rescue efforts as well as the rebuilding that is indeed going to take a long time. Yusuf, you had shared some resources with us locally on how our viewers, if they want to, they can help out as well. I'd love to show those on the screen once again. The international resources include the Red Crescent, which is involved with the Red Cross, of course, Global Giving, care.org, and in the next slide we can see some of the more local organizations that are operating. Yusuf, can you tell us a little bit about these two SOS villages and the Mohammed V Foundation for Solidarity, how they're making a difference on the ground? Yes, SOS Villages is one of the local associations that's quite famous in the rural areas. They have always been working with trying to improve the life of rural folk in Morocco, and giving accessibility, electricity, water, education to the kids of the villages. That's the first association you see on the screen, and the second one is the largest and most famous solidarity association or foundation, presided by His Majesty King Mohammed VI. That really has a good impact, a very important impact on all these rural areas that have been impacted.
Wonderful. And once again, I urge our viewers to note down these websites. They can go online and donate or research more about aid and rescue relief efforts that are underway. But for this program, Yusuf Ruisi, thank you so much for joining us. Once again, we wish you and all of the wonderful people of Morocco the best of luck in this difficult time. And we hope that your rescue efforts are done speedily and folks are pulled out of this rubble, out of this mess as much as possible. But thank you again for joining us, Yusuf, and we wish you the best of luck. Have a good rest of your evening. Sat Sri Akal. Thank you for having me, and thank you for your thoughts and prayers. Thank you. Of course. एक बारी फिर जान तो पहले मैं व्यूअर्स ਨੂੰ ਦੱਸਣਾ ਚਾਹੁੰਦੀ ਹਾਂ ਅਮਰੀਕਨ ਰੈੱਡ ਕਰਾਸ ਦੀ ਵੱਖ ਜੋ ਸਬਸਿਡੀਅਰੀਜ਼ ਹੈਗੀ ਇੰਟਰਨੈਸ਼ਨਲੀ ਉਹਨਾਂ ਦਾ ਵੱਡਾ ਰੈੱਡ ਕ੍ਰੈਸੈਂਟ ਮੋਰੋਕੋ ਦੇ ਵਿੱਚ ਆਪਰੇਟ ਕਰ ਰਿਹਾ ਉਹਨਾਂ ਦੀ ਵੈਬਸਾਈਟ ਤੁਹਾਡੇ ਨਾਲ ਸ਼ੇਅਰ ਕੀਤੀ globalgiving.org care.org ਇਹ ਦੋਨੋਂ ਸੰਸਥਾਵਾਂ ਗਰਾਊਂਡ ਤੇ ਫੂਡ ਸਪਲਾਈਜ਼ ਵਾਟਰ ਰੈਸ਼ਨ ਇਹੋ ਜਿਹੀ ਚੀਜ਼ਾਂ ਦੀ ਇੰਤਜ਼ਾਮ ਕਰ ਰਹੇ ਆ ਐਂਡ ਡਿਸਟ੍ਰੀਬਿਊਸ਼ਨ ਦੀ ਸਾਰੀ ਰਿਸਪੌਂਸਿਬਿਲਿਟੀ ਸਾਂਭ ਰਹੇ ਹੈ ਸੋ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਐਂਡ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਅਗਰ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਹੈ ਭਾਵੇਂ ਮੋਰੋਕੋ ਦੀ ਅਰਥਕੁਏਕ ਦੀ ਰਿਲੀਫ ਐਫਰਟਸ ਹੋਣ ਜਾਂ ਅੱਜ ਅਸੀਂ ਹੋਰ ਵੀ ਕੋਈ ਵੀ ਜੋ ਚੀਜ਼ਾਂ ਤੁਹਾਡੇ ਨਾਲ ਡਿਸਕਸ ਕੀਤੀਆਂ ਉਹਨਾਂ ਨੂੰ ਲੈ ਕੇ ਤੁਸੀਂ ਸਾਨੂੰ ਵੀ ਲਿਖ ਸਕਦੇ ਹੋ info@jusbroadcasting.com aashmeeta@jusbroadcasting.com ਹੁਣ ਸਾਨੂੰ ਵੀ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ